ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਜਨਰਲ ਨੌਲੇਜ ਵਲੌਗ ਉੱਪਰ ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ PSSB ਵੱਲੋਂ ਜਿਹੜੀ ਇੱਕ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਕਲਰਕ ਅਤੇ ਕਲਰਕ IT ਦੀਆਂ ਅਤੇ ਹੋਰ ਜਿਹੜੀਆਂ ਸਟੋਰ ਕੀਪਰ ਦੀਆਂ ਭਰਤੀਆਂ ਸੀਗੀਆਂ, ਇਹਨਾਂ ਭਰਤੀਆਂ ਨੂੰ ਲੈ ਕੇ ਇੱਕ ਜਿਹੜੀ ਅਪਡੇਟ ਲੈ ਕੇ ਆਏ ਹਾਂ ਅਤੇ ਆਪਾਂ ਇਸ ਅਪਡੇਟ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਅਤੇ ਇਸ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਦੀ ਨਾਲ ਬੈਲ ਆਈਕਨ ਦਬਾਓ ਤਾਂ ਕਿ ਆਉਣ ਵਾਲੀ ਹਰ ਇੱਕ ਵੱਡੀ ਛੋਟੀ ਵੱਡੀ ਜਿਹੜੀ ਜੋਬ ਹੈ ਉਸ ਬਾਰੇ ਜਾਣਕਾਰੀ ਤੁਹਾਨੂੰ ਟਾਈਮ ਟੂ ਟਾਈਮ ਮਿਲ ਸਕੇ। ਤਾਂ ਦੋਸਤੋ, ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇਸ਼ਤਿਹਾਰ ਨੰਬਰ 18/2021 ਰਾਹੀਂ ਕਲਰਕ IT, 5/2024 ਰਾਹੀਂ ਕਲਰਕ ਸਟੋਰ ਕੀਪਰ ਅਤੇ 15/2024 ਰਾਹੀਂ ਕਲਰਕ ਲੀਗਲ ਦੀਆਂ ਅਸਾਮੀਆਂ ਜਿਹੜੀਆਂ ਕੱਢੀਆਂ ਗਈਆਂ ਸੀ। ਅਤੇ ਦੋਸਤੋ, ਹੁਣ ਇਹਨਾਂ ਦਾ ਜਿਹੜਾ ਪੰਜਾਬੀ ਅਤੇ ਅੰਗਰੇਜ਼ੀ ਸਕਿੱਲ ਟੈਸਟ ਜਾਂ ਫਿਰ ਜਿਹੜਾ ਟਾਈਪ ਟੈਸਟ ਹੈ ਮਿਤੀ 29/12/2025 ਤੋਂ ਕਰਵਾਇਆ ਜਾ ਰਿਹਾ ਹੈ। ਅਤੇ ਦੋਸਤੋ, ਜਿਹੜੇ ਵੀ ਇਹਨਾਂ ਇਸ਼ਤਿਹਾਰਾਂ ਦੇ ਅਧੀਨ ਕੈਂਡੀਡੇਟ ਆਉਂਦੇ ਸੀ ਜਾਂ ਫਿਰ ਜਿਨ੍ਹਾਂ ਨੇ ਇਹ ਪੇਪਰ ਪਾਸ ਕੀਤੇ ਨੇ ਅਤੇ ਉਹ ਆਪਣੀ ਜਿਹੜੀ ਟਾਈਪ ਟੈਸਟ ਜਾਂ ਸਕਿੱਲ ਟੈਸਟ ਦੀ ਜਿਹੜੀ ਤਿਆਰੀ ਕਰਨੀ ਸ਼ੁਰੂ ਕਰ ਦੇਣ, ਕਿਉਂਕਿ 29/12/2025 ਤੋਂ ਜਿਹੜਾ ਇਸ ਦਾ ਜਿਹੜਾ ਟਾਈਪ ਟੈਸਟ ਅਤੇ ਸਕਿੱਲ ਟੈਸਟ ਹੋਣ ਜਾ ਰਿਹਾ ਹੈ। ਅਤੇ ਨਾਲ ਹੀ ਇਹਨਾਂ ਨੇ ਦੱਸਿਆ ਕਿ ਜਿਹੜੀਆਂ ਉਕਤ ਦਰਸਾਈਆਂ ਅਸਾਮੀਆਂ ਲਈ ਸਕਿੱਲ ਟੈਸਟ ਟਾਈਪ ਟੈਸਟ ਦੀਆਂ ਹਦਾਇਤਾਂ ਪਹਿਲਾਂ ਤੋਂ ਜਨਤਕ ਨੋਟਿਸ ਅਨੁਸਾਰ ਹੀ ਰਹਿਣਗੀਆਂ। ਬੁਲਾਏ ਜਾਣ ਵਾਲੇ ਉਮੀਦਵਾਰ ਦੀ ਸੂਚੀ, ਟਾਈਪ ਟੈਸਟ, ਸਕਿੱਲ ਟੈਸਟ ਦਾ ਸ਼ਡਿਊਲ, ਐਡਮਿਟ ਕਾਰਡ ਸੰਬੰਧੀ ਸੂਚਨਾ ਕੇਵਲ ਬੋਰਡ ਦੀ ਵੈਬਸਾਈਟ 'ਤੇ ਹੀ ਜਿਹੜੀ ਅਪਲੋਡ ਕੀਤੀ ਜਾਵੇਗੀ। ਅਤੇ ਦੋਸਤੋ, ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈ ਟਾਈਮ ਟੂ ਟਾਈਮ ਜਿਹੜੀ ਚੈੱਕ ਕਰਦੇ ਰਹਿਣਾ ਹੈ। ਅਤੇ ਜਦੋਂ ਵੀ ਜਿਹੜੇ ਇਹਨਾਂ ਦੇ ਐਡਮਿਟ ਕਾਰਡ ਜਾਂ ਰੋਲ ਨੰਬਰ ਟਾਈਪ ਟੈਸਟ ਜਾਂ ਸਕਿੱਲ ਟੈਸਟ ਦੇ ਆਉਣਗੇ, ਅਸੀਂ ਵੀ ਤੁਹਾਡੇ ਜਿਹੜੇ ਆਪਣੇ ਚੈਨਲ ਰਾਹੀਂ ਸੂਚਿਤ ਕਰ ਦੇਵਾਂਗੇ। ਅਤੇ ਦੋਸਤੋ, ਇਹ ਸੀ ਜਿਹੜੀਆਂ PSSB ਵੱਲੋਂ ਕੱਢੀਆਂ ਗਈਆਂ ਅਸਾਮੀਆਂ ਦੀ ਅਪਡੇਟ ਬਾਰੇ ਜਾਣਕਾਰੀ। ਅਤੇ ਇਸੇ ਤਰ੍ਹਾਂ ਹੋਰਨਾਂ ਜੋਬ ਸੰਬੰਧੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਇਸ ਚੈਨਲ ਨਾਲ ਲਗਾਤਾਰ ਜੁੜੇ ਰਹੋ ਅਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਥੈਂਕ ਯੂ।